औज़ु बिल्लाहि मिनश शैतानिर रजीम, बिस्मिल्लाहिर रहमानिर रहीम। अस्सलामु अलैकुम व रहमतुल्लाहि व बरकातुहू। उम्मीद करता हूँ मेरे बहन भाई साहब ठीक होंगे। अलहम्दुलिल्लाह अलहम्दुलिल्लाह अलहम्दुलिल्लाह, सी ठीक है बहन भाईओ। अल्लाह पाक ज़्यादा शुक्र, अल्लाह पाक ज़्यादा बड़ा एहसान आ साड़ी दुआ साड़ी देखने वाले बहन भाई, अल्लाह पाक तंदुरुस्ती से दवे अपनी मुसलमान रखे। अल्लाह पाक सब मुसलमान बहन भाइयों दी मुश्किलें आसान करे। अल्लाह पाक फलस्तीनी बहन भाइयों दी गैब तो मदद करे। अल्लाह पाक उन्होंने आज़ादी की दौलत नाल मालामाल करे। आमीन सुमा आमीन। इस नेक रुपए की दुआ करते हैं। अपनी वीडियो का आगाज़ मैं हूँ तुहाड़ा भाई मुहम्मद अरसलान, तुम देख रहे हो मेरा चैनल मुहम्मद दानिश व्लॉग। अज की वीडियो में बड़े अहम टॉपिक पर गल करनी है, तो इंशाल्लाह भाई शायद भी नाल ने इधर बच्चा बैठे हुए ने। अस्सलाम वालेकुम जी। छुट्टी करके बैठे जी अपना काम नबेड़ के, तो हाँ जी झट सह लें, फिर खाना खावे, फिर सौन का इंतजाम करा झट। हाँ बच्चे है बिल्कुल। तो इंशाल्लाह बिन भैयो अजे मेरे बहुत वड्डी जिम्मेदारी पेशाब तो पहले हो देख दिया, फिर आज तो बहुत वड्डी जिम्मेदारी सानू मिल गई पूरे घर दी। आ देखो असि रात असि दोने भरा ही हां जी, तो बहुत वड्डी जिम्मेदारी भी तुसी जानो ताडा काम जाने। चाबियां मेरी जेब च आनु करी आओ इनके तो काम भी इत्थे करना वा, रहना भी इत्थे आ। ते आ देखो जी घर दियां चाबियां। हां ओते इस घर दी देखभाल भी करनी, यानी कि रहना वहाँ समझो कि अपना घर ही है फिर। हाँ जी दिने तो अस आ जा करने, रात फिर असी हैं दोनों भरा इतने। हाँ जी तो अज मेरे बहन भैया ने बहुत ज़्यादा सपोर्ट की, बहुत बहुत दिल तो शुक्रिया सारे बहन भैया का कि जिन्होंने सपोर्ट की मैनू। तो जिड़ी चीज़ा मैं अगे रखी सगियाँ वह बिल्कुल हक सजदियाँ सगियाँ, तो उस तो हट के बई शायद दस दिन अपने बहन भैया शेयर करते हैं कि रात फिर गुजर जी नामी आई डी सी, तो उन्हें फिर बेन भी कमेंट किया वा पहले मेरे बच्चे बारे कह रहा कि तेरे बच्चे बहुत काले आनी मैं कह रहा तेरे अल्लाह माफ़ी तेरे बच्चे बहुत काले आ, अल्लाह करे तेरे बच्चे मरन। उस बाद फिर आप युजमा कह रहा कि आप युजमा के बच्चे मरन। भाई शाह हूँ इस बंद का की करना वा, इस बंदे नु छित्तर चाहिए, छित्तर आ जरा छित्तर है ना इन बहा के नीवा करके ना तालू उत्तर रंगया वे यकीन कर असि होर इन कुछ नहीं कह सकते ते हया हो ना जां ते मेरे मेरे बच्चे नहीं होने। ठीक है ये क्या वो सियाने कहते हैं कावां दे आके ढोल नहीं पाट देंदे, ते चूड़े दे कहण नाल साडे बच्चियां नू कुछ नहीं हुंदा मेरे मालक दियां रखां। ठीक है जे काले आ जां साडे बच्चियां नू मारदा तू ही मार हां जिहड़ा हैगा, तू ही मगरों लत्त खां किते तेरा असि की वी खोता खोल लैंदा ई वो जिहड़ा तू सानू कहण दे साडे बच्चियां नू मारन दे हैं। तो जे एडी पावर आ जा कोई मसला है तो मेरा वीर सीधा आके निबल ला सीधा इत्थे बैठा जो कमेंट करके सार कढ़ दा ते डायरेक्ट मिल हां फिर पता लग जूगा तेरे सान दा भी केड़ा तू है। पता लगे कंडा पिछो तो बंदा बादशाह नु भी गाला कढ़ लैंदा रसनान इनकी पाजी सामने आवे ना पाजी। अच्छा तेरा साडे बच्चियां नु मारदा साडे बच्चियां ने दा की रोड़िया की रोड़िया। ते तुसी तो के दवा बिन भी मैं ओदी आईडी भी ऊपर शेयर करांगा गुजर नामी आईडी पहले भी मेरे ਉਹ ਮੇਰਾ ਪੁੱਤਰ ਨਾ ਹਾਂ ਜਿਹੜਾ ਗੁਜਰ ਜੀ ਹੈ ਨਾ ਆੜੀ ਉਹ ਜਿਹੜਾ ਹੈਗਾ ਮੈਨੂੰ ਪਤਾ। ਬਹਰਹਾਲ ਕਹਿਣ ਦਾ ਵੀ ਅੱਗੇ ਮੈਨੂੰ ਵੀ ਕਮੈਂਟ ਆਏ ਆ ਵੀ ਸ਼ਾਦ ਬਾਈ ਤੁਸੀਂ ਉਹ ਬਿਮਾਰ ਸੀ ਅਤੇ ਤੁਸੀਂ ਚੱਲ ਜਾਣਾ ਸੀ ਅਤੇ ਪਤਾ ਕਿੱਡੀ ਪਿਆਵਾ ਕੁਫੀ, ਅਤੇ ਉਹ ਮੈਂ ਆਪਣੇ ਵਲੋਗ ਦੇ ਵਿੱਚ ਆਪਣੀ ਭੈਣ ਨੂੰ ਦੱਸੂ, ਭੈਣ ਆ ਜਾਂ ਭਰਾ ਪੜ੍ਹੀ ਨਾ ਵੀ ਭੈਣ ਆ ਕਿ ਭਰਾ ਵਾ ਠੀਕ ਆ ਉਹਨਾਂ ਨੂੰ ਮੈਂ ਦੱਸੂ ਜਿਹੜਾ ਗੁੱਜਰ ਜੀ ਹੈ ਨਾ ਉਹ ਸਾਨੂੰ ਦੱਸ ਜਿਹੜੀਆਂ ਉਹਦੀਆਂ ਕਰਤੂਤਾਂ ਹੈ ਨਾ ਉਹ ਅੱਲਾ ਨੇ ਸਹੀ ਜਗ੍ਹਾ 'ਤੇ ਰੱਖਿਆ ਜਿੱਥੇ ਹੈਗਾ ਸੋਹਣੇ ਮਾਲਕ ਬਹਿਣ ਭਈਓ। ਗੁੱਜਰ ਨਾਮੀ ਆਈ ਡੀ ਨਾ ਇਹ ਬੰਦਾ ਨਾ ਜਦੋਂ ਸਾੜ ਮਾਰਦਾ ਵਾ ਹਮੇਸ਼ਾ ਮੇਰੀ ਔਲਾਦ 'ਤੇ ਮਾਰਦਾ ਵਾ, ਮੇਰੀ ਔਲਾਦ ਇੱਕ ਇਹ ਬਹਿਣ ਭਈਓ ਅੱਲਾ ਪਾਕ ਦੀ ਦੇਣ ਆ, ਇੱਕ ਮੇਰੀ ਮੇਰਾ ਕੀ ਮੇਰਾ ਕੀ ਕੋਈ ਜਗੀਰ ਤਾਂ ਨਹੀਂ ਗੀ
ਇਹ ਅੱਲਾ ਪਾਕ ਦੀ ਨਿਮਤ ਆ। ਮੇਰਾ ਪੁੱਤਰ ਠੀਕ ਹੈ, ਗੱਲ ਵਗੇੜੀ ਆ ਵੀ ਇਹਦੇ ਨਾ ਕਾਵਾਂ ਦੇ ਆਖੇ ਢੋਲ ਨਹੀਂ ਪੜਦੇ, ਖੋਤੇ ਨੂੰ ਭੌਂਕਣ ਦੇ ਜਿੰਨਾ ਭੌਂਕਦਾ ਭੌਂਕ ਹੀ ਜਾਣਦੇ। ਬਹੁਤੀ ਗੱਲ ਆਈਲੈਂਡ ਕਰਕੇ ਪਰੇ ਮਾਰ ਨਾ ਝੂਠ ਆਵੇ ਨਾ ਆਵੇ ਬੰਦਾ ਨਹੀਂ ਬਾਈ। ਪਹਿਲੇ ਮੈਂ ਅਨਾਇਆ ਵਲੋਗ 'ਤੇ ਨਾ ਦੁਬਾਰਾ ਅਨਾਇਆ ਜਿਹੜਾ ਮੇਰਾ ਦੂਸਰਾ ਚੈਨਲ ਸੀਗਾ, ਉਸ 'ਤੇ ਮੈਂ ਅਪਲੋਡ ਵੀਡੀਓ ਅਪਲੋਡ ਕੀਤੀ ਸੀ ਬੈਠ ਕੇ, ਉਦੋਂ ਵੀ ਇਹਨੇ ਅੱਜ ਤਕਰੀਬਨ 6 ਮਹੀਨੇ ਪਹਿਲੇ ਵੀ ਕਮੈਂਟ ਕੀਤਾ ਸੀਗਾ, ਮੈਂ ਉਸ 'ਤੇ ਫਿਰ ਇਹਨੂੰ ਹਾਈਲਾਈਟ ਕਰਤਾ ਸੀਗਾ। ਹੁਣ ਫਿਰ ਰਾਤੀ ਮੈਂ ਦੁਬਾਰਾ ਇਸ ਤਰ੍ਹਾਂ ਰਿਐਕਸ਼ਨ 'ਤੇ ਦੋ ਵਲੋਗ ਬਣਾਏ ਆ, ਅਤੇ ਫਿਰ ਉਹਨੂੰ ਸਾੜਾ ਪਤਾ ਨਹੀਂ ਕਿਸ ਚੀਜ਼ ਦਾ ਹੋ ਗਿਆ ਵਾ, ਠੀਕ ਹੈ। ਫਿਰ ਉਹਨੇ ਦੁਬਾਰਾ ਬੱਚਿਆਂ 'ਤੇ ਮੇਰੇ ਬੱਚਿਆਂ 'ਤੇ ਔਰ ਅਪੀਜ਼ਮਾਂ ਦੇ ਬੱਚਿਆਂ 'ਤੇ ਰਿਐਕਟ, ਇਹ ਮੈਂ ਝੂਠ ਨਹੀਂ ਬੋਲ ਰਿਹਾ ਮੇਰੇ ਔਰ ਹਾਂ, ਮੈਂ ਨਾਲ ਸਕਰੀਨਸ਼ਾਟ ਲਵਾਂਗਾ, ਮੈਂ ਉਹਦਾ ਸਕਰੀਨਸ਼ਾਟ ਲੈ ਲਿਆ ਸੀ। ਮੈਂ ਤਾਂ ਕਹਿੰਦਾ ਸਾਡੇ ਭੈਣ ਭਰਾ ਜਿਹੜੇ ਸਾਨੂੰ ਪਸੰਦ ਕਰਦੇ ਦੇਖਣ ਵਾਲੇ ਸਾਨੂੰ ਸਮਝਦੇ ਨਾ, ਇਹਦੀ ਛਤਰੌਲ ਗੁੱਜਰ ਜੀ ਦੀ ਇੱਦਾਂ ਦੀ ਕਰੋ ਨਾ ਜਾ ਕੇ ਵੀ ਇਹ ਯਾਦ ਕਰੇ ਵੀ ਮੈਂ ਮੁੜ ਕੇ ਇੱਦਾਂ ਦਾ ਕਮੈਂਟ ਨਹੀਂ ਕਰਨਾ ਕਿਸੇ ਨੂੰ। ਭੈਣ ਵੀ ਉਹ ਕੋਈ ਪਾਗਲ ਹੈ, ਕੋਈ ਦਿਮਾਗੋ ਨਾ ਦਿਮਾਗੋ ਹਿੱਲਿਆ ਹੋਇਆ ਵਾ। ਦੇਖੋ ਕਿ ਦੁਸ਼ਮਣੀ ਹੁੰਦੀ ਹੈ ਵੱਡਿਆਂ ਨਾਲ, ਸਾਡੇ ਨਾਲ ਹੋਈ ਕਿਸੇ ਨੂੰ ਹੋਏਗੀ, ਬੱਚਿਆਂ ਨਾਲ ਕਿਸੇ ਦੀ ਕੀ ਦੁਸ਼ਮਣੀ ਹੈ ਯਾਰ। ਅਸੀਂ ਵੀ ਕਿਸੇ ਨੂੰ ਉਹਨੂੰ ਬੰਦਾ ਪੁੱਛੇ ਵੀ ਤੈਨੂੰ ਕਿਹਾ ਕੀ ਜਾਂਦੇ ਸਾਹਮਣੇ ਦਸ ਆਣ ਆਣ ਕੇ ਵੀ ਅਸੀਂ ਤੇਰਾ ਇਹ ਰੋੜਿਆ ਅਤੇ ਤੂੰ ਸਾਨੂੰ ਇੱਦਾਂ ਦੇ ਕਮੈਂਟ ਵੀ ਕਰੇ, ਸੋਹਣਾ ਲੱਗਦਾ। ਅਤੇ ਮੈਨੂੰ ਦੱਸਿਆ ਵਾ ਕਿ ਦੁਬਾਰਾ ਮੈਨੂੰ ਪੱਕੇ ਬੰਦੇ ਨੇ ਦੱਸਿਆ ਕਿ ਇਹ ਆਈ ਡੀ ਕਿਹਦੀ ਹੈ। ਯਾਰ ਮੈਂ ਤੈਨੂੰ ਦੱਸਿਆ ਨਹੀਂ ਸੀ, ਮੈਨੂੰ ਪਤਾ ਕਿਹਦੀ। ਹਾਂ ਮੈਨੂੰ ਨਾ ਮੈਨੂੰ ਬਾਦਸ਼ਾਹ ਨੇ ਦੱਸਤਾ ਸੀ, ਦੱਸਿਆ ਸੀ ਕਿ ਬਾਦਸ਼ਾਹ ਕਹਿੰਦਾ ਸੀ ਪੁੱਤਰ ਇਹ ਆਈ ਡੀ ਇਸ ਬੰਦੇ ਦੀ ਹੈ। ਅਤੇ ਮੈਂ ਮੇਰਾ ਦਿਲ ਕਰਦਾ ਕਿ ਜੁੱਤੀ ਲਾ ਕੇ ਉਸ ਬੰਦੇ ਦੀ ਟਿੰਡ ਪੋਲੀ ਕਰਦਾ ਜਾ ਕੇ, ਠੀਕ ਨਾ। ਅਤੇ ਬਸ ਬਸ ਫਿਰ ਅੱਲਾ ਪਾਕ ਜ਼ਾਤ ਨੇ ਜਿੱਥੇ ਇਹਨੂੰ ਰੱਖਿਆ ਨਾ ਉਹਦੀ ਸਹੀ ਔਕਾਤ ਰੱਖਿਆ ਹੋਇਆ ਵਾ, ਠੀਕ ਨਾ। ਉਹ ਚਾਹੇ ਜਿੰਨੇ ਮਰਜ਼ੀ ਘਟਾ ਸਲੇ ਮਾਰ ਲਵੇ ਨਾ, ਕੁਛ ਨਹੀਂ ਹੋਣਾ ਹੈਗਾ ਫਿਰ ਇਸ ਤਰ੍ਹਾਂ, ਠੀਕ ਹੈ। ਜਦੋਂ ਜਦੋਂ ਗਰੀਬਾਂ ਦੇ ਬੱਚਿਆਂ ਨੂੰ ਦੇਖ ਕੇ ਜਰਦਾ ਨਹੀਂ ਗਿਆ ਅਤੇ ਸਾੜ ਮਾਰਦਾ ਵਾ, ਉਹਨਾਂ ਨੂੰ ਬੱਚਿਆਂ ਨੂੰ ਮਾਰਨ ਦੀਆਂ ਬਦਵਾਵਾਂ ਦਿੰਦਾ ਵਾ, ਠੀਕ ਹੈ। ਦੁਆ ਕਰਨੀ ਚਾਹੀਦੀ ਹੈ, ਠੀਕ ਨਾ। ਬਾਕੀ ਤੁਸੀਂ ਭੈਣ ਭਈਆਂ ਜਾ ਕੇ ਵੀ ਗੁੱਜਰ ਜੀ ਦੀ ਜ਼ਰਾ ਥੋੜ੍ਹੀ ਦੁਆ ਚਤਰੋਲ ਕਰਨੀ ਆ। ਅਤੇ ਬਾਈ ਸ਼ਾਹਿਦ ਨੂੰ ਵਾਸਤੇ ਮੇਰੀਆਂ ਭੈਣਾਂ ਕਮੈਂਟ ਕਰ ਰਹੀਆਂ ਸੀਗੀਆਂ ਕਿ ਅਰਸਲਾਮ ਬਾਈ ਤੁਸੀਂ ਕੋਸ਼ਿਸ਼ ਕਰੋ ਅੱਗੇ ਹੋ ਕੇ ਇਹਨਾਂ ਦੀ ਸੁਲਾਹ ਕਰਾ ਦਿਉ ਆਪਸ ਮੈਂ। ਹਾਂ ਤਾਂ ਵੀਰ ਉਹ ਦੱਸਿਆ ਸੀ, ਮੈਂ ਆਪਦਾ ਆਪਣੀ ਵੀਡੀਓ 'ਚ ਅਸੀਂ ਗਏ, ਮੇਰੀ ਭੈਣ ਜਿਹਨੇ ਮੇਰੀ ਭੈਣ ਨੇ ਕੀਤਾ, ਭਰਾ ਨੇ ਕੀਤਾ, ਵੀਰੇ ਮੈਂ 100 ਬਿਸਮਿਲਾ ਕਰਾਂ ਮੈਂ ਜਾਂਦਾ ਵਾਂ, ਠੀਕ ਆ। ਬਹਰਹਾਲ ਅਸੀਂ ਗਏ ਹਾਂ, ਤੁਹਾਨੂੰ ਮੈਂ ਉਦੋਂ ਵੀਡੀਓ 'ਚ ਦੱਸਿਆ ਸੀ ਵੀ ਅਸੀਂ ਗਏ ਹਾਂ, ਉਹਨੇ ਅੱਗੇ ਦਰਵਾਜ਼ੇ ਨਹੀਂ ਖੋਲ੍ਹੇ, ਤਾਂ ਵੀਰ ਉਹ ਨਹੀਂ ਮੈਂ ਮਿਲ ਕੇ ਰਾਜੀ, ਅਸੀਂ ਕਿਉਂ ਜਾਈਏ ਫਿਰ, ਕਿਸ ਨੂੰ ਇਸ ਤਰ੍ਹਾਂ ਧੱਕੇ ਨਾਲ ਜੱਫਾ ਨਹੀਂ ਪਾਉਣਾ ਚਾਹੀਦਾ ਨਾ ਕੋਈ, ਗਿਰ ਕੇ ਜਾਣਾ ਅਸੀਂ ਗਿਰ ਕੇ ਗਏ ਸੀ, ਕਹਿਣ ਦਾ ਮਕਸਦ ਕੋਈ ਸਾਡੇ 'ਚ ਅੱਲਾ ਦੀ ਰਜ਼ਾ ਨਹੀਂ ਡਿੱਗ ਪਏ, ਜਾਂ ਮੈਂ ਬਹੁਤਾ ਘੱਟ ਗਿਆ ਜਾਂ ਮੇਰੀ ਸ਼ਾਨ 'ਚ ਕੋਈ ਫਰਕ ਆ ਗਿਆ ਸੀ। ਮੈਂ ਵੀ ਦਿਲ 'ਚੋਂ ਭੁਲਾ ਕੇ ਗਏ ਸੀ, ਅਸੀਂ ਇਸ ਬੰਦੇ ਨੇ ਦੇਖ ਕੇ ਹਰ ਸ਼ਾਇਦ ਦੇਖ ਕੇ ਸਾਹਮਣੇ ਇਹਨੇ ਬੂਹਾ ਨਹੀਂ ਖੋਲਿਆ। ਤੁਸੀਂ ਤਾਂ ਭਾਜੀ ਗਏ ਸੀ ਅੱਲਾ ਦੀ ਰਜ਼ਾ ਵਾਸਤੇ, ਅੱਲਾ ਦੀ ਰਜ਼ਾ ਵਾਸਤੇ। ਲੇਕਿਨ ਮੇਰੀ ਭੈਣ ਤੁਸੀਂ ਕਹੋ ਅੱਜ ਵੀ ਚੱਲ ਜਾਂਦੇ ਤੇ ਅੱਗੋਂ ਰਿਜ਼ਲਟ ਦੇਖ ਲਿਓ, ਮੈਂ ਕੈਮਰਾ ਚਲਾ ਕੇ ਜਾਊਂ ਦੇਖੀਓ ਕੀ ਬਣਦਾ। ਲੇਕਿਨ ਭਾਜੀ ਮੈਂ ਪਤਾ ਕੀ ਹੈ, ਇਹ ਅੱਲਾ ਪਾਕ ਜ਼ਾਤ ਕੱਪੜੇ ਬੰਦਾ ਕੱਪੜੇ ਮੈਲੇ ਪਾ ਲਵੇ ਨਾ ਕੋਈ ਗੱਲ ਨਹੀਂ ਖੈਰ ਆ, ਲੇਕਿਨ ਦਿਲ ਦਾ ਮੈਲਾ ਮੈਲਾ ਬੰਦੇ ਦੀ ਬਰਬਾਦੀ ਹੈ, ਤਬਾਹੀ ਹੈ ਬੰਦੇ ਦੀ। ਮੈਂ ਉਹਦੇ ਨੇ ਐਸੇ ਕਰਕੇ ਗਿਆ ਸੀ ਤੇ ਮੈਂ ਦੱਸੀਆਂ ਸੀ ਕਲੀਅਰ ਗੱਲਾਂ, ਮੈਂ ਝੂਠ ਨਹੀਂ ਬੋਲਿਆ, ਮੈਂ ਹਕੀਕਤ ਦੱਸੀ। ਹਾਂਜੀ, ਜਿੰਨਾ ਅਸੀਂ ਦਿਲੋਂ ਸਾਫ਼ ਹੋ ਕੇ ਸੀ ਨਾ ਚੱਲੇ, ਜਿੰਨਾ ਚੱਲੇ ਅਸੀਂ ਕਦੀ ਫਰਕ ਨਹੀਂ ਸੀ ਕੀਤਾ। ਐਵੇਂ ਮੈਂ ਤੈਨੂੰ ਦੱਸ ਕਹਾਂ, ਬੰਦਾ ਵੇਖ ਪਿਆ ਜਿਹੜੀ ਮੈਂ ਕਹਾਂ, ਹੁਣ ਮੈਂ ਨਹੀਂ ਬੋਲਦਾ ਤੇ ਮੈਂ ਕਹਾਂ, ਉਹਨੇ ਵੀ ਕਦੀ ਫਰਕ ਨਹੀਂ ਸੀ ਕੀਤਾ, ਠੀਕ ਹੈ ਨਾ। ਬਿਲਕੁਲ, ਦਿਲ 'ਚ ਮੈਲ ਹੋਈ ਜਾਂ ਜੋ ਕੁਛ ਵੀ ਉਹਦੇ ਹੋਇਆ, ਸਾਡਾ ਮਨ ਜਿੱਦਾਂ ਪਹਿਲੇ ਸਾਫ਼ ਸੀ ਅੱਜ ਵੀ ਅਲਹਮਦੁਲਿਲਾ ਅੱਲਾ ਦੇ ਹੁਕਮ ਨਾਲ ਅੱਜ ਵੀ ਉਹਦੇ ਸਾਫ਼, ਠੀਕ ਆ। ਜਦੋਂ ਦਿਲ ਸਾਫ਼ ਹੋਵੇ ਨਾ, ਨਹੀਂ ਬੁਲਾਉਣਾ ਨਹੀਂ ਬੁਲਾਉਣਾ, ਬਹਰਹਾਲ ਠੀਕ ਆ, ਬੰਦਾ ਫਿਰ ਇਹੋ ਜਿਹੀਆਂ ਨਾ ਕਰੇ, ਠੀਕ ਆ। ਨਹੀਂ ਤੂੰ ਬੁਲਾਉਣਾ ਬੇਸ਼ੱਕ ਨਾ ਬੁਲਾ, ਠੀਕ ਆ, ਅਤੇ ਕੋਈ ਰੌਲਾ ਨਹੀਂ, ਅੱਲਾ ਮਾਫ਼ੀ ਦੇ, ਤੂੰ ਆਪਣੇ ਘਰੋਂ ਖਾਣਾ, ਮੈਂ ਵੀਰ ਆਪਣੇ ਘਰੋਂ ਖਾਣਾ।
ਮੇਰੀ ਭੈਣ ਦਾ ਵਿੱਚ ਕਮੈਂਟ ਆਇਆ ਸੀ, ਮੈਂ ਚਲੋ ਬਾਈ ਨੂੰ ਲਾ ਕੇ ਮੈਂ 100 ਬਿਸਮਿਲਲਾ ਵੀ ਮੇਰੀ ਭੈਣ ਨੂੰ ਉਦੋਂ ਵੀਡੀਓ ਚੜੀ ਸੀ, ਮੈਂ ਦੱਸਿਆ ਸੀ ਆਪਣੇ ਮੇਰੇ ਵਲੌਗ 'ਚ ਵੀ, ਅੱਜ ਤੇਰੇ 'ਚ ਵੀ ਦੱਸਤਾ ਮੇਰੀ ਭੈਣ ਅਸੀਂ ਉਮਰਾ ਕਰਕੇ ਗਏ ਤੋੜ ਗਏ ਹਾਂ, ਇਹਨੇ ਬੂਹੇ ਨਹੀਂ ਖੋਲਿਆ। ਤਿੰਨ ਵਾਰੀ ਮੈਂ ਦਰਵਾਜ਼ਾ ਖੜਕਾਇਆ, ਜਿੱਦਾਂ ਸਿਆਣੇ ਦੀ ਕਹਾਵਤ ਆ ਵੀ ਤਿੰਨ ਵਾਰੀ ਦਰਵਾਜ਼ਾ ਖੜਕਾਓ, ਚੌਥੀ ਵਾਰੀ ਚੌਥੀ ਵਾਰੀ ਦਰਵਾਜ਼ਾ ਨਹੀਂ ਖੜਕਾਈਦਾ। ਅਸੀਂ ਵਾਪਸ ਆ ਗਏ, ਮੇਰੀ ਭੈਣ ਹੋਰ ਅਸੀਂ ਉੱਥੇ ਕੋਈ ਸਾਡਾ ਹਮਾ ਦਾਵਾ ਸੀ, ਮੇਰਾ ਉੱਥੇ ਰਕਬਾ ਸੀ, ਮੇਰਾ ਉੱਥੇ ਕੀ ਸਾਂਝ ਸੀ, ਇੱਕ ਪਿਆਰ ਮੁਹੱਬਤ ਸੀ ਨਾ ਚਾਰ ਦਿਨ ਦੀ, ਹੱਸ ਖੇਡ ਕੇ ਜੇ ਉਹ ਚਾਹਤ ਕਰਦਾ ਅਸੀਂ ਵੀ ਕਰਦੇ ਸੀ, ਬਿਲਕੁਲ ਠੀਕ ਆ। ਬਹਰਹਾਲ ਉਹ ਬੇਕਦਰਾ ਹੋਇਆ, ਅਸੀਂ ਬੇਕਦਰੇ ਨਹੀਂ, ਹਾਲ ਆ ਸਿੱਧੀ ਗੱਲ ਆ, ਬਿਲਕੁਲ ਮੈਂ 100 ਗੱਲ ਦੀ, ਉਸ ਸਿਆਣੇ ਕਹਿੰਦੇ 100 ਸਿਰੇ ਤੇ ਗੰਢ ਆ, ਉਹ ਬੇਕਦਰਾ ਹੋਇਆ, ਅਸੀਂ ਕਦਰ ਨਹੀਂ ਗਵਾਈ ਅਤੇ ਨਾ ਗਵਾਈ ਆ ਅਤੇ ਨਾ ਗਵਾਉਣੀ ਆ, ਸਾਨੂੰ ਕੋ ਅਸੀਂ ਉੱਦਾਂ ਜਿੱਦਾਂ ਅੱਗੇ ਸੀ ਉੱਦਾਂ ਹੀ ਹਾਲੇ ਵੀ। ਬਾਕੀ ਉਹ ਜਰਾ ਗਰੂਰ ਤਕੱਬਰ 'ਚ ਆਇਆ, ਅਸੀਂ ਨਹੀਂ ਆਏ, ਤਕੱਬਰ ਨਹੀਂ ਕਰਨਾ ਚਾਹੀਦਾ ਯਾਰ। ਮੇਰੇ ਕੋਲ ਕਮੈਂਟ ਆਇਆ, ਮੇਰੀ ਭੈਣ ਨੇ ਇੱਕ ਨੇ ਫੋਨ ਕੀਤਾ, ਉਹਨੇ ਕਿਹਾ ਵੀਰ ਮੈਂ ਨਾ ਇਹਨੂੰ ਮੈਂ ਆਇਆ ਉਮਰਾ ਕਰਕੇ ਅਤੇ ਮੈਂ ਇਹਨੂੰ ਥੱਲੇ ਨਾ ਇਹਨੂੰ ਟਿਕਟੋਕ 'ਤੇ ਜਾ ਕੇ ਇਹਨੂੰ ਮੈਸੇਜ ਕੀਤਾ ਵੀ ਤੁਸੀਂ ਨਾ ਉਮਰਾ ਕਰਕੇ ਆਇਆ ਅਤੇ ਸ਼ਾਦ ਭਾਈ ਔਰ ਉਜ਼ਮਾ ਨਾਲ ਜਿੱਦਾਂ ਤੁਸੀਂ ਅੱਗੇ ਸੀ ਨਾ ਉੱਦਾਂ ਰਹੋ ਅਤੇ ਉੱਦਾਂ ਹੋ ਜਾਓ। ਇਹਨੇ ਮੈਨੂੰ ਹਾਈਲਾਈਟ ਕਰਤਾ, ਕਹਿੰਦੀ ਐਡਾ ਗਰੂਰ ਤਕੱਬਰ ਆ, ਇਹਨੇ ਮੈਨੂੰ ਜਵਾਬ ਨਹੀਂ ਦਿੱਤਾ, ਬਲਾਕ ਕਰਤਾ ਭੈਣ ਕਹਿੰਦੀ। ਨਹੀਂ ਤਾਂ ਉਹ ਮੇਰੇ ਕੋਲ ਆਇਆ, ਮੈਂ ਆਪਣੇ ਅੱਜ ਮੇਰੀ ਭੈਣ ਜਿਹੜੀ ਅਰਸਲਾਨ ਸਾਡੇ ਸਾਰੀ ਇੱਕੋ ਹੀ ਫੈਮਿਲੀ ਮਾਸ਼ਾਅੱਲਾ ਦੇਖਣ ਵਾਲੀ ਆ, ਮੈਂ ਅੱਜ ਉਹ ਕਮੈਂਟ ਉੱਤੇ ਲਾ ਦੂੰਗਾ, ਉਹ ਪੜ੍ਹ ਲਈਓ ਮੇਰੀ ਭੈਣ ਦਾ ਕਮੈਂਟ ਕੀਤਾ, ਕਹਾਂ ਵੀ ਅਸੀਂ ਆਪਦਾ ਨਹੀਂ ਤੇ ਮੈਂ ਹਾਲੇ ਕੱਟਿਆ ਨਹੀਂ ਕਿਸੇ ਪਾਸੇ, ਮੇਰਾ ਚੈਨਲ ਖੋਲ ਕੇ ਥੱਲੇ ਕਮੈਂਟ ਆਏ ਹੁੰਦੇ, ਪੜ੍ਹ ਲੈ ਸਭ ਕੁਛ ਉੱਥੇ ਲਾ ਦਿਓ। ਹਾਂਜੀ, ਬਾਕੀ ਮੈਨੂੰ ਵੀ ਬਾਈ ਦਾ ਵੀ ਦੱਸਿਆ, ਬਾਈ ਪਹਿਲੇ ਗਏ ਸੀ ਲੇਕਿਨ ਉਹਨਾਂ ਬੰਦਿਆਂ ਦੇ ਮਨ ਸਾਫ਼ ਨਹੀਂ ਗਏ, ਠੀਕ ਹੈ, ਅਤੇ ਇਸ ਤਰ੍ਹਾਂ ਫਿਰ ਨਹੀਂ ਨਾ ਜੋੜ ਨਹੀਂ ਗਾ, ਠੀਕ ਹੈ। ਬਾਕੀ ਉਹ ਆਪਣੇ ਘਰ ਆ ਜੀ, ਅਸੀਂ ਆਪਣੇ ਘਰ ਆ ਜੀ, ਲੇਕਿਨ ਹਾਂ ਜਿਹੜਾ ਉਹਨਾਂ ਨੇ ਗਲਤ ਕੀਤਾ ਸੀਗਾ, ਉਹਨਾਂ ਨੇ ਆਪਣੀ ਆਪਣੇ ਅੱਗੇ ਆਪ ਹੀ ਉਹਨਾਂ ਨੇ ਖੁਦ ਹੀ ਟੋਇਆ ਕੱਢ ਲਿਆ, ਠੀਕ ਹੈ। ਚੋਰਾਂ ਨੂੰ ਮੋਰ ਪੈ ਗਏ, ਮੈਂ ਵੀ ਦੱਸਾਂ ਕਿਉਂ, ਮੈਂ ਕਿਹਾ ਮੈਨੂੰ ਕੱਲ੍ਹ ਨੂੰ ਮੇਰੇ ਮਰਨਾ ਵੀ ਆ, ਮੈਨੂੰ ਮੇਰੇ ਬੱਚਿਆਂ ਨੂੰ ਨਾ ਕੋਈ ਕੱਲ੍ਹ ਨੂੰ ਗੱਲ ਕਰ ਸਕੇ, ਚੋਰਾਂ ਨੂੰ ਮੋਰ ਪੈ ਗਏ, ਔਖੇ ਹੋਇਆ ਸੌਖੇ ਹੋਇਆ। ਤੂੰ ਜਿੱਦਾਂ ਕਹਿੰਦਾ ਸੀ ਉਹ ਭੈਣ ਕਹਿੰਦੀ ਜੇ ਇਹਨੇ ਚੈਨਲ ਦੀ ਕਮਾਈ ਸੀ ਉਦੋਂ ਤਾਂ ਅਸੀਂ ਜੀ ਰਕਸ਼ਾ ਵੇਚਿਆ ਤੁਸੀਂ ਦਿੱਤੇ, ਉਹ ਮੇਰੀ ਭੈਣ ਸਦਕੇ ਜਾਵਾਂ, ਇਹ ਤੁਸੀਂ ਅਸੀਂ ਤਾਂ ਸਾਡੀਆਂ ਕੋਈ ਗੱਡੀਆਂ ਨਹੀਂ, ਕੋਠੀਆਂ ਕਾਰਾਂ ਨਹੀਂ, ਜਿਹੜੀਆਂ ਜਿਹੜੀਆਂ ਪੀਆਂ ਜੋ ਮੈਂ ਲੰਘ ਕੇ ਆਇਆ ਨਾ ਉਹ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ, ਠੀਕ ਆ। ਅਤੇ ਕੋਈ ਗੱਲ ਨਹੀਂ, ਅੱਲਾ ਪਾਕ ਖੈਰ ਕਰੇ, ਸ਼ੁਕਰ ਮਾਲਕ ਦਾ ਰੱਬ ਦੀ ਦਾਤ ਦੇ ਰਹੀ ਆ, ਮੈਂ ਕਹਿੰਦਾ ਅਸੀਂ ਜਿੰਨਾ ਸ਼ੁਕਰ ਅਦਾ ਕਰੀਏ ਉਨਾ ਕਰ ਹੀ ਨਹੀਂ ਸਕਦੇ। ਭੈਣ ਕਹਿ ਰਹੀ ਸੀ ਕਿ ਦਵਾ ਇਹਨੂੰ ਕੰਮ ਤੋਂ ਨਾਲ ਪਹਿਲਾਂ ਦੇਖੋ ਬਈ ਸ਼ਾਹ ਅੱਜ ਕੰਮ 'ਤੇ ਆਇਆ ਹੈ, ਨਹੀਂ ਅੱਜ ਨਹੀਂ ਅੱਗੇ ਵੀ ਕਰਦੇ, ਅੱਗੇ ਵੀ ਕਰਦੇ ਸੀਗੇ, ਅੱਜ ਵੀ ਦੇਖੋ ਅੱਜ ਵੀ ਅਸੀਂ ਦੋਨੇ ਭਰਾ ਇਸ ਬੰਗਲੇ ਉੱਪਰ ਕੰਮ ਕਰਨ ਵਾਸਤੇ ਆਏ ਹਾਂ। ਹਾਂਜੀ, ਗੁਜਰਾਤ, ਠੀਕ ਹੈ, ਅਤੇ ਅੱਜ ਵੀ ਪੈਣਾ ਅਸੀਂ ਇਸ ਦੋਨੇ ਭਰਾ ਇਸ ਕੰਮ ਇੱਥੇ ਕੰਮ ਕਰਨ ਵਾਸਤੇ। ਬਾਕੀ ਤੁਸੀਂ ਸਾਡੇ ਵਾਸਤੇ ਤੁਸੀਂ ਮੇਰੀ ਤੂੰ ਵੀ ਮੇਰੀ ਲਾਡਲੀ ਭੈਣ ਆ, ਦਵਾ ਕਰੀ ਸਾਡੇ ਹੱਕ ਨਾਲ। ਕਈ ਵਿੱਚ ਕਮੈਂਟ ਉਦੋਂ ਆਏ ਸੀ ਨਾ, ਕਦੀ ਲਾਣੇ 5 ਦਿਨ ਨਾਠਾਣਾ ਇਹਨਾਂ ਨੇ ਘਰ ਨੂੰ, ਮੇਰੀ ਭੈਣ ਦੇਖ ਨਾ ਵੀਰੇ, ਜਿੰਨੇ ਦਿਨ ਰਿਜ਼ਕ ਆ ਰੋਜ਼ੀ ਰੋਟੀ ਆ, ਜਿੰਨੇ ਦਿਨ ਲੱਗੀ ਸਾਨੂੰ ਲੱਗਣੀ ਆ, ਸਿਰਫ ਉੱਥੇ ਕੰਮ ਨਹੀਂ ਸੀ ਆ ਵਾਢੀਆਂ ਸੀ, ਇਸ ਕਰਕੇ ਨਿਕਲ ਆਏ ਹਾਂ, ਨਾਲੇ ਜੇ ਸ਼ੁਕਰ ਕੋਸ਼ਿਸ਼ ਕਰਾਂਗੇ ਇਨਸ਼ਾਅੱਲਾ ਵੀ ਇਹਨਾਂ ਦੇ ਨਾਲ ਪੱਕੇ ਟੁਰੇ ਰਹੀਏ ਇਨਸ਼ਾਅੱਲਾ। ਜੇ ਇੱਥੇ ਰਹੀਏ ਨਾਲ ਫਿਰ ਤੁਹਾਨੂੰ ਪਤਾ ਸ਼ਹਿਰਦਾਰੀ ਵੱਡਾ ਸ਼ਹਿਰ ਆ, ਰੋਟੀ ਪਾਣੀ ਦਾ ਵੀ ਮਸਲਾ, ਜੇ ਅਸੀਂ ਉੱਥੇ 'ਚ ਸਾਨੂੰ 1500 ਮਿਲੇ ਅਤੇ ਇੱਥੇ ਸਾਨੂੰ 2500 ਜਾਂ 2000 ਮਿਲੇ, ਉਹ ਖਰਚਾ ਕੱਢ ਕੇ ਸਾਨੂੰ ਉਹੀ ਬੱਚੇ ਸੁਬਾਹ ਜਾਂਦੇ ਬੱਚਿਆਂ ਜਾਈਆਂ, ਇਨਸ਼ਾਅੱਲਾ ਅੱਲਾ ਪਾਕ ਦੀ ਜ਼ਾਤ ਕੋਈ ਤੁਹਾਡੇ ਭੈਣ ਭਰਾਵਾਂ ਦੀਆਂ ਦਵਾਵਾਂ ਨਾਲ ਇੱਦਾਂ ਦਾ ਕੋਈ ਨਿਜ਼ਾਮ ਬਣਾਵਾਂਗੇ, ਬੇਸ਼ੱਕ ਕੋਈ ਰੇਹੜੀ ਲਾ ਲਵਾਂ ਉਹ ਤਾਂ ਸ਼ਹਿਰ, ਸਬਜ਼ੀ ਦੀ ਕੋਈ ਫਲ ਫਰੂਟ ਦੀ ਜਾਂ ਕੋਈ 100 ਹੋਰ ਕੰਮ ਬੰਦਾ ਧੰਦਾ ਵਾ ਕਰ ਲੈਂਦਾ, ਅਤੇ ਜਿਹੜਾ ਮੈਂ ਸਵੇਰੇ ਜਾਵਾਂ ਸ਼ਾਮ ਨੂੰ ਬੱਚਿਆਂ ਦਾ ਦੇਖੋ ਨਾ। ਹੁਣ ਮੇਰੇ ਰਸਲਾਨ ਬਾਈ ਆਪਸ 'ਚ ਬੈਠੇ, ਮੇਰੀਆਂ ਭੈਣਾਂ ਦੇਖਣ ਵਾਲੀਆਂ, ਤੈਨੂੰ ਵੀ ਮੈਨੂੰ ਵੀ ਧੀਆਂ ਵਾਲੀਆਂ ਵਾ, ਭੈਣਾਂ ਵਾਲੇ ਆ, ਠੀਕ ਆ,
ਮੇਰੀ ਹੁਣ ਜੋ ਬੇਟੀ ਆ ਮੇਰੇ ਮੋਢੇ ਮੋਢੇ ਆਉਂਦੀ ਆ, ਮੇਰੀ ਬੇਗਮ ਆ ਉਹ ਜਵਾਨ ਆ ਮਾਸ਼ਾਅੱਲਾ, ਮੇਰੀ ਬੱਚੀ ਜਵਾਨ ਆ, ਮੇਰੀ ਅੱਗੋਂ ਬੱਚੀਆਂ ਜਵਾਨ ਹੁੰਦੀਆਂ, ਮੇਰਾ ਬੱਚਾ ਜਵਾਨ ਆ, ਪਿਓ ਘਰ ਹੋਵੇ, ਕਹਿੰਦੇ ਨਾ ਦੇਸੋ ਪ੍ਰਦੇਸ਼ ਜਾਂਦੇ ਆ, ਇੱਥੇ ਜਾਣ ਲੱਗਾ ਤੇ ਰੋਣੇ ਧੋਣੇ ਪਾਏ, ਠੀਕ ਆ। ਗੱਲ ਕਰਨ ਦਾ ਮਕਸਦ ਵੀਰੇ ਇਹ ਨਹੀਂ ਸੀ, ਪਿੱਛੇ ਹੋਵੇ ਨਾ ਫਿਰ ਗੱਲ ਹੈ, ਪਿੱਛੇ ਹੋਵੇ, ਪਿੱਛੇ ਕੋਈ ਨਹੀਂ, ਪਿੱਛੇ ਅੱਗੇ ਮੇਰੀ ਸਪੋਰਟ ਸੀ, ਹੁਣ ਕੋਈ ਨਹੀਂ, ਸਪੋਰਟ ਸੀ, ਮੇਰਾ ਪਿਓ ਹੁੰਦਾ ਸੀ, ਅੱਲਾ ਬਜ਼ਾਨ ਜਨਸੀਬ ਕਰੇ, ਮੇਰਾ ਵਾਲਦ ਸੀ, ਮੇਰੀ ਮਾਂ ਤਾਂ ਚਲੋ ਸਾਨੂੰ ਨਿੱਕੇ ਨਿੱਕੇ ਸੀ, ਤੇ ਮੇਰਾ ਵਾਲਦ ਹੁੰਦਾ ਸੀ, ਤੇ ਮੈਨੂੰ ਫਿਕਰ ਨਹੀਂ ਸੀ, ਜਾਂਦਾ ਸੀ ਮੈਂ ਬਾਹਰ ਪ੍ਰਦੇਸ਼ 'ਚ, ਮਿਲਾਂ 'ਚ ਬਥੇਰੇ ਧੱਕੇ ਖਾਧੇ ਆ, ਵੀ ਪਤਾ ਗਵਾ, ਮੇਰਾ ਪੂਰਾ ਇਲਾਕਾ, ਮੇਰਾ ਪਿੰਡ ਜਾਣ ਦਾ ਸਾਰਾ ਵਿਚਾਰ ਨਹੀਂ ਕੀਤਾ। ਅਤੇ ਮੇਰੀ ਇੱਕ ਭਾਣਜੀ ਆ ਕਿ ਭਤੀਜੀ, ਉਹਨੇ ਅੰਕਲ ਸੱਦਿਆ, ਮੇਰੀ ਧੀ ਆ ਜਾਂ ਭੈਣ ਆ ਜਾਂ ਭਾਣਜੀ ਆ ਜਾਂ ਭਤੀਜੀ ਆ, ਜੋ ਵੀ ਆ, ਉਹਨਾਂ ਨੇ ਉਹਨੇ ਵੀ ਥੱਲੇ ਕਮੈਂਡ ਕੀਤਾ ਸੀ, ਨਹੀਂ ਅੰਕਲ ਨੇ ਬਹੁਤ ਕੰਮ ਕੀਤਾ। ਅਤੇ ਸ਼ੁਕਰ ਆ ਮਾਲਕ ਦਾ ਵੀਰੇ, ਮੈਂ ਕਿਸੇ ਸਿਰ ਸਹਾਨ ਨਹੀਂ ਕਰਨਾ, ਦੁਆ ਕਰਿਆ ਕਰੋ ਬਸ, ਆਪਣੇ ਬੱਚਿਆਂ ਵਾਸਤੇ ਹਰ ਬੰਦਾ ਕਮਾਉਂਦਾ ਦੇਸੋ ਪ੍ਰਦੇਸ਼, ਉਹ 'ਚ ਗੱਲ ਹੈ, ਸਿਆਣੇ ਦੀ ਕਹਾਵਤ ਹੈ ਨਾ, ਬਾਹਰ ਦੀ ਪੂਰੀ ਨਾਲੋਂ ਘਰ ਦੀ ਅੱਧੀ ਚੰਗੀ ਆ, ਅਤੇ ਬੰਦਾ ਬਾਹਰ ਵੀ ਜਾਂਦਾ, ਅਤੇ ਮੇਰਾ ਭਰਾ ਭੈਣ ਮਜਬੂਰ ਹੋ ਕੇ ਜਾਂਦਾ, ਸ਼ੌਂਕ ਨਾਲ ਜਿਹੜੇ ਬਾਹਰ ਬੈਠੇ ਨਾ, ਪੁੱਛੋ ਸਾਡੇ ਭੈਣ ਭਰਾ, ਪੁੱਛੋ ਉਹਨਾਂ ਨੂੰ, ਆਪਣਾ ਦੇਸੋ ਪ੍ਰਦੇਸ਼, ਅਸੀਂ ਆਪਣੀ ਮੇਰੀ ਭੈਣ ਆ ਸਾਡੀ, ਅੱਲਾ ਪਾਕ ਦੀ ਜ਼ਾਤ ਸਾਡੀ ਭੈਣ ਨੂੰ ਤੰਦਰੁਸਤੀ ਦੇਵੇ, ਅੱਲਾ ਪਾਕ ਦੀ ਜ਼ਾਤ ਉਹਦੇ ਬੱਚਿਆਂ ਨੂੰ ਤੰਦਰੁਸਤੀ ਦੇਵੇ। ਬਲਜਿੰਦਰ ਕੋਲ ਆਪਣੀ ਭੈਣ, ਬਲਜਿੰਦਰ ਕੋਲ ਜਿਹਦੇ ਅਸੀਂ ਸ਼ਹਿਰ 'ਚ ਬੈਠੇ ਹਾਂ, ਭੈਣ ਸਾਡੀ ਦੇ, ਗੁਜਰਾਤ ਇੱਥੇ ਬਾਜੀ ਹੁਣੇ ਗੁਜਰਾਤ ਦੇ ਨਾ, ਤੇ ਅਸੀਂ ਬਾਪ ਦੀ ਭੈਣ ਦੇ ਸ਼ਹਿਰ ਦੇ ਵਿੱਚ ਕੰਮ ਕਰਨ ਦੇ, ਤੇ ਕੋਈ ਗੱਲ ਨੀ, ਸਾਡਾ ਪਾਕਿਸਤਾਨ ਦੇ ਵਿੱਚ ਰਹੀਏ, ਜਿੱਥੇ ਵੀ ਰਹੀਏ, ਹਾਲਾਂਕਿ ਇੱਥੋਂ ਵੀ ਰਾਤ ਦੇ ਅਸੀਂ 11 ਵਜੇ ਟੁਰੇ ਹਾਂ, ਤੇ ਸੁਬਹਾ 8 ਵਜੇ ਇੱਥੇ ਪਹੁੰਚੇ ਹਾਂ, ਤੇ 8-9 ਘੰਟਿਆਂ ਦਾ ਸਫ਼ਰ ਆ, ਤੇ ਆਰਾਮ ਹੀ ਬਸ ਐਵੇਂ ਦਾ ਹੀ ਆ, ਬਸ ਆਰਾਮ ਕੀਤਾ, ਆਏ ਆ 8 ਵਜੇ ਲੱਥੇ, ਨਾਸ਼ਤਾ ਕੀਤਾ ਤੇ ਆਪਦੇ ਕੰਮ ਤੇ ਆਣ ਕੇ ਖਲੋ ਗਏ, ਤੇ ਹਲੇ ਤੇ ਸੁੱਤੇ ਨਹੀਂ, ਤੇ ਹਲੇ ਅਸੀਂ ਕੰਮ ਨਹੀਂ ਕਰਦੇ, ਤੇ ਜਿਹੜੇ ਹੱਟੇ ਕੱਟੇ ਫਿਰਦੇ ਵਾਰਾ, ਹਾਂ ਵੀ ਸਾਰਾ ਦਿਨ ਵਾਰਾ ਫਿਰਦੇ ਆ ਜਾਂ ਚਿੱਟੇ ਕੱਪੜੇ ਪਾ ਕੇ ਫਿਰਦੇ, ਉਹਨਾਂ ਨੂੰ ਕਦੀ ਕਿਸੇ ਨੇ ਕਹਿੰਦੇ ਸ਼ਾਹਦ ਵੀਰ ਹੀ ਦੇਖਦਾ ਵੀਰੇ, ਸਿਆਣੇ ਕਹਿੰਦੇ ਨਾ ਨੀਵੇਂ ਥਾਂ ਵੀਰੇ ਪਾਣੀ ਚੜ੍ਹਦਾ ਵਾ, ਤੇ ਕੋਈ ਗੱਲ ਨਹੀਂ, ਤੁਸੀਂ ਇੰਨਾ ਕਰਕੇ ਖੁਸ਼ ਹੋ ਜਾਂਦੇ, ਤੇ ਵੀਰੇ ਮੈਂ ਤੁਹਾਡੇ ਵਾਸਤੇ ਤਾਂ ਵੀ ਦੁਆ ਕਰੂੰਗਾ, ਮਿਹਰਬਾਨੀ ਮੇਰੇ ਭੈਣ ਭਰਾਵਾਂ ਦੀ, ਮੈਂ ਤਾਂ ਵੀ ਦੁਆ ਕਰੂੰਗਾ, ਠੀਕ ਆ, ਸ਼ਾਹਦ ਵੀਰ ਹੀ ਦੇਖਦਾ, ਸ਼ਾਹਦ ਵੀਰ ਦੇਖਦਾ, ਹੋਰ ਬੰਦਾ ਕੋਈ ਨਹੀਂ ਨਜ਼ਰ ਆਉਂਦਾ, ਉਹ ਜਿਹੜੇ ਪਿੰਡ ਵਿੱਚ ਹੱਡ ਰਾਮ ਫਿਰਦੇ ਨਾ ਪ੍ਰਸ਼ਾਦ ਦੇ, ਉਹਨਾਂ ਨੂੰ ਖਿੱਚੋ ਤੁਸੀਂ, ਉਹਨਾਂ ਦੀ ਜ਼ਰਾ ਲਗਾਮ ਬਹੁਤ ਢਿੱਲੀ ਹੈ, ਉਹ ਹਰਾਮ ਖਾਣਾ ਗਿੱਜ ਗਏ, ਉਹ ਘਰ ਬਹਿ ਕੇ ਉਹਨੂੰ ਪਤਾ ਕਿ ਅਸੀਂ ਕਿਸੇ ਨਾ ਕਿਸੇ ਸਾਈਡ ਤੋਂ ਰੋਹ ਧੋ ਕੇ ਮੰਗ ਮੂੰਗ ਲਈਦਾ ਤਾਂ ਸਾਨੂੰ ਆ ਜਾਂਦਾ ਵਾ, ਠੀਕ, ਉਹਨਾਂ ਨੂੰ ਤੁਸੀਂ ਖਿੱਚੋ ਜਿਹੜੇ ਕੰਮ ਕਰਦੇ ਆ, ਪ੍ਰਸ਼ਾਦ ਮੇਰਾ ਬੜੀ ਦੇਰ ਤੋਂ ਵਜੋਦਾ, ਪ੍ਰਸ਼ਾਦ ਉੱਧਰ ਹਟਿਆ ਵਾ, ਮੈਂ ਪ੍ਰਸ਼ਾਦ ਨਾਲ ਕੰਮ ਕਰ ਰਹੇ ਹਾਂ, ਕਦੀ ਇੱਥੇ ਕਰੀਦਾ ਵਾ, ਕਦੀ ਪਿੰਡ ਵਿੱਚ ਕਰ ਲਈਦਾ, ਕਦੀ ਬਾਹਰ ਨਿਕਲ ਜਾਈ। ਬਿਨ ਬਈਓ ਇਹ ਵਾਲਾ ਕੰਮ ਜਿਹੜਾ ਕਿ ਅਸੀਂ ਅੱਜ ਸਟਾਰਟ ਕੀਤਾ, ਹੁਣ ਕਿ ਵਿਹਲੇ ਪਹਿਲੇ ਬੰਗਲਾ ਪਹਿਲੇ ਬੰਗਲਾ ਪਹਿਲੇ ਤਿਆਰ ਆ, ਅੰਦਰ ਵੀ ਕਾਫੀ ਮਸ਼ਲ ਬਹੁਤ ਜ਼ਿਆਦਾ ਖੂਬਸੂਰਤ ਆ, ਜਿਸ ਤਰ੍ਹਾਂ ਫਰੰਟ ਤੋਂ ਨਾ ਇਸ ਤਰ੍ਹਾਂ ਅੰਦਰ ਵੀ ਮਸ਼ਲ ਬਹੁਤ ਜ਼ਿਆਦਾ ਖੂਬਸੂਰਤ ਆ। ਹਾਂ ਅਤੇ ਹਾਂਜੀ ਥੱਲੇ ਨਾ ਫਲੋਰ ਸਾਰੇ ਪੱਟੇ ਦੁਬਾਰਾ ਫਲੋਰ 'ਤੇ ਨਵੀਂ ਟਾਇਲ ਲਗਾਉਣੀ ਹੈ, ਅਤੇ ਇਨਸ਼ਾਅੱਲਾ ਜੂੰ ਹੀ ਅਸੀਂ ਰੋਜ਼ ਕੰਮ ਆਪਣਾ ਦੁਬਾਰਾ ਹਰ ਕਮਰੇ ਦੀ ਹਰ ਸਾਈਡ ਨਈ ਨਈ ਟਾਇਲ ਲਗਾਇਆ ਕਰਾਂਗੇ, ਤੁਹਾਨੂੰ ਜ਼ਰੂਰ ਸ਼ੇਅਰ ਕਰਿਆ ਕਰਾਂਗੇ, ਜਿਹੜਾ ਵੀ ਕੋਈ ਭੈਣ ਭਰਾ ਸਾਨੂੰ ਇੱਥੇ ਗੁਜਰਾਤ 'ਚ ਦੇਖਣ ਵਾਲੇ ਆ, ਕੋਈ ਵੀ ਕੰਮਕਾਰ ਹੋਵੇ ਤਾਂ ਨੰਬਰ ਰਾਬਤਾ ਕਰ, ਹਾਂ ਨੰਬਰ ਸਾਡਾ ਸਾਡੇ ਚੈਨਲ 'ਤੇ ਨਾ ਚੈਨਲ ਦੇ ਡਿਸਕ੍ਰਿਪਸ਼ਨ ਪਿਆ ਵਾ, ਜੋ ਕਿ ਸਾਨੂੰ ਰਾਬਤਾ ਕਰ ਸਕਦਾ ਵਾ। ਬਾਕੀ ਮੈਨੂੰ ਚਾਹੁੰਦੀ ਇਜਾਜ਼ਤ ਅੱਲਾ ਪਾਕ ਦੇ ਹਵਾਲੇ, ਅਗਰ ਕੋਈ ਕਿਸੇ ਦਿਲਜ਼ਾਰੀ ਹੋਈ ਹੋਵੇ, ਜਿਹੜਾ ਸਾਡਾ ਗੁੱਜਰ ਦੀ ਜਾ ਕੇ ਚੰਗੀ ਸਰਵਿਸ, ਹਾਂ ਗੁੱਜਰ ਵੱਲੋਂ ਨਹੀਂ, ਗੁੱਜਰ ਦੀ ਤੁਸੀਂ ਜਾ ਕੇ ਛਤਰੋਲ ਕਰਨੀ ਆ। ਬਾਕੀ ਅੱਲਾ ਪਾਕ ਦੇ ਹਵਾਲੇ, ਅੱਲਾ ਹਾਫਿਜ਼।